मैं हुण सद्दा दे रहा ਉੱਗੀ शायरा जिस ਦੀਆਂ ਰਚਨਾਵਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਸੁਖਵਿੰਦਰ ਅੰਮ੍ਰਿਤ ਹੋਰਾਂ ਨੂੰ। ਮੈਂ ਆਪਣੀਆਂ ਭਾਵਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ ਕੁਛ ਕਵਿਤਾ ਦੀਆਂ ਲਾਈਨਾਂ 'ਚ। ਪਿਆਰੇ ਗਿਆਨ ਸਰੂਪ ਮੋਤਬਾਰ ਲੋਕੋ, ਪਿਆਰੇ ਅਧਿਆਪਕੋ, ਸਾਹਿਤਕਾਰੋ ਅਤੇ ਵਿਦਿਆਰਥੀਓ, ਮੈਂ ਤੁਹਾਡੇ ਸਤਿਕਾਰ ਵਿੱਚ ਦੋ ਸਤਰਾਂ ਕਹਿਣੀਆਂ ਚਾਹੁੰਦੀ ਹਾਂ ਕਿ ਸੁਣ ਮਾਏ ਕਿਤੋਂ ਸੱਦ ਪਈ ਆਉਂਦੀ, ਕੋਈ ਸੋਲੇ ਗਾਉਂਦਾ ਤੇਰੇ। ਸੁਣ ਮਾਏ ਕਿਤੋਂ ਸੱਦ ਪਈ ਆਉਂਦੀ, ਕੋਈ ਸੋਲੇ ਗਾਉਂਦਾ ਤੇਰੇ। ਮੇਲਿਆਂ ਵਿੱਚ ਤੇਰੇ ਗਾਉਣ ਗੂੰਜਦੇ, ਮੇਲਿਆਂ ਵਿੱਚ ਤੇਰੇ ਝੂਮਰ ਪੈਂਦੇ, ਗਾਉਣ ਗੂੰਜਦੇ ਡੇਰੇ। ਕਿਉਂ ਅੰਮੀਏ ਤੂੰ ਫਿਰੇ ਉਦਾਸੀ, ਕਿਉਂ ਤੂੰ ਅਥਰੂ ਕੇਰੇ। ਤੈਥੋਂ ਸਦਕੇ ਜਾਣ ਲਈ ਤੇਰੇ ਧੀਆਂ ਪੁੱਤ ਬਥੇਰੇ। ਤੈਥੋਂ ਸਦਕੇ ਜਾਣ ਲਈ ਤੇਰੇ ਧੀਆਂ ਪੁੱਤ ਬਥੇਰੇ। ਅੱਜ ਮਾਂ ਬੋਲੀ ਦੇ ਪਿਆਰੇ ਧੀਓ ਪੁੱਤਰੋ, ਤੁਸੀਂ ਇਹ ਜੋ ਤੜਪ ਵਿਖਾਈ ਆ, ਇਹ ਜੋ ਆਪਣਾ ਦੁੱਖ ਵਿਖਾਇਆ ਮਾਂ ਬੋਲੀ ਦੇ ਪ੍ਰਤੀ ਔਰ ਇਸ ਉੱਚ ਵਿਦਿਆਲੇ ਦੇ ਪ੍ਰਤੀ, ਉਸ ਮੋਰਚੇ ਵਿੱਚ ਜਿਹੜਾ ਤੁਸੀਂ ਇਹ ਮੋਰਚਾ ਖੋਲ੍ਹਿਆ, ਉਸ ਕਾਫਲੇ ਦੇ ਵਿੱਚ ਮੈਂ ਤੁਹਾਡੇ ਨਾਲ ਰਹੂੰਗੀ ਹਮੇਸ਼ਾ। ਜੋ ਵੀ ਮੈਂ ਸੇਵਾ ਨਿਭਾ ਸਕਦੀ ਹੋਈ ਮੈਂ ਜ਼ਰੂਰ ਨਿਭਾਊਂਗੀ, ਔਰ ਤੁਸੀਂ ਮੈਨੂੰ ਇੱਦਾਂ ਹੀ ਬਸ ਯਾਦ ਕਰਦੇ ਰਹੋ। ਭਾਵੇਂ ਮੈਂ ਭਾਸ਼ਣ ਕਰਨ ਨਹੀਂ ਆਇਆ ਕਰੂੰਗੀ, ਕਵਿਤਾ ਸੁਣਾਇਆ ਕਰੂੰਗੀ ਜਾਂ ਤੁਹਾਡੇ ਨਾਲ ਜਿਵੇਂ ਵੀ ਤੁਸੀਂ ਕਹੋਗੇ ਹੋਇਆ ਕਰੂੰਗੀ। ਔਰ ਮੈਂ ਨਾ ਜਦੋਂ ਵੀ ਇਸ ਯੂਨੀਵਰਸਿਟੀ 'ਚ ਆਉਂਦੀ ਹਾਂ, ਹੈ ਨਾ, ਮੈਂ ਇੱਥੇ ਪੜ੍ਹੀ ਨਹੀਂ ਹੈਗੀ, ਨਾ ਹੀ ਮੈਂ ਇੱਥੇ ਪੜ੍ਹਾਇਆ, ਮਤਲਬ ਉਹ ਤਾਂ ਚਲੋ ਮੌਕਾ ਹੀ ਨਹੀਂ ਬਣਨਾ ਸੀਗਾ, ਨਾ ਬਣਿਆ। ਪਰ ਪਤਾ ਨਹੀਂ ਕਿਉਂ ਮੈਨੂੰ ਇੱਥੇ ਨਾ ਬਹੁਤ ਆਪਣੱਤ ਮਹਿਸੂਸ ਹੁੰਦੀ ਆ, ਬਹੁਤ ਆਪਣਾਪਨ ਪਿਆਰਾ, ਪਤਾ ਨਹੀਂ ਕਿਉਂ ਲੱਗਦਾ ਇਹ ਵਿਹੜਾ, ਇਹਦੇ ਦਰਵਾਜ਼ੇ ਤੱਕ ਆ ਕੇ ਮੈਨੂੰ ਇੱਦਾਂ ਇੱਕ ਹੁਲਾਰਾ ਜਿਹਾ ਮਿਲਦਾ। ਅਤੇ ਮੈਂ ਇਹਦੇ ਲਈ ਵੀ ਇੱਕ ਗੀਤ ਲਿਖਿਆ ਸੀਗਾ, ਤੁਸੀਂ ਸ਼ਾਇਦ ਬਰਾੜ ਸਾਹਿਬ ਦੀਆਂ ਬੇਟੀਆਂ ਗਾਉਂਦੀਆਂ ਹੁੰਦੀਆਂ ਨੇ, ਆਪਣੇ ਸੈਪਲ ਹੁਣੀ, ਸ਼ਾਇਦ ਤੁਸੀਂ ਸੁਣਿਆ ਹੋਵੇ ਕਦੇ, ਮੈਂ ਇੱਥੇ ਨਹੀਂ ਹੁਣ ਦੁਹਰਾਊਂਗੀ। ਫਿਰ ਮੈਨੂੰ ਲੱਗਦਾ ਵੀ ਸ਼ਾਇਦ ਇਸ ਯੂਨੀਵਰਸਿਟੀ ਨਾਲ ਮੇਰਾ ਤਾਂ ਇਹ ਪਿਆਰ ਆ, ਇਹ ਆਪਣੱਤ ਤਾਂ ਆ ਵੀ ਇੱਕ ਇੱਥੇ ਆ ਕੇ ਨਾ ਜਿਹੜੇ ਬੋਲੀ ਬੋਲਦੇ ਆ ਬੱਚੇ ਜਾਂ ਅਧਿਆਪਕ, ਵੀ ਉਹ ਮੈਨੂੰ ਆਪਣੀ ਲੱਗਦੀ ਆ, ਉਹ ਪਿਆਰੀ ਲੱਗਦੀ ਆ। ਔਰ ਜਦੋਂ ਮੈਂ ਇੱਥੇ ਆ ਕੇ ਕਵਿਤਾਵਾਂ ਪੜ੍ਹਦੀ ਹਾਂ ਤਾਂ ਤੁਸੀਂ ਮੈਨੂੰ ਦੱਸਦੇ ਆ ਕਿ ਉਹ ਮਤਲਬ ਕਿੰਨਾ ਤੁਸੀਂ ਮੈਨੂੰ ਪਿਆਰ ਕਰਦੇ ਆ। ਸ਼ਾਇਦ ਤੁਸੀਂ ਮੈਨੂੰ ਕਵਿੱਤਰੀ ਬਣਾਇਆ, ਇੱਥੋਂ ਦੇ ਅਧਿਆਪਕਾਂ ਨੇ, ਇੱਥੋਂ ਦੇ ਵਿਦਿਆਰਥੀਆਂ ਨੇ ਹਮੇਸ਼ਾ ਮੇਰਾ ਹੌਸਲਾ ਵਧਾਇਆ, ਇਸ ਕਰਕੇ ਸ਼ਾਇਦ ਮੈਂ ਇਹਨੂੰ ਇੰਨਾ ਪਿਆਰ ਕਰਦੀ ਹਾਂ ਵੀ ਇਹਦੇ ਪਿਆਰ ਵਿੱਚ ਮੈਂ ਗਾਣਾ ਲਿਖਤਾ, ਇੰਨਾ ਉਹ ਤੁਸੀਂ ਸੁਣਿਆ ਹੈ ਨਾ। ਔਰ ਇੱਕ ਮੈਂ ਬੋਲੀ ਸੁਣਾਉਂਗੀ ਕਿ ਖਾਣ ਨੂੰ ਤੈਨੂੰ ਖੀਰ ਦਊਂਗੀ, ਨਾਲ ਪਕਾ ਦੂੰ ਪੂੜਾ, ਬੈਠਣ ਨੂੰ ਤੈਨੂੰ ਕੁਰਸੀ ਦਊਂਗੀ, ਸੌਣ ਨੂੰ ਲਾਲ ਪੰਗੂੜਾ, ਲਾ ਕੇ ਤੇਲ ਤੇਰੇ ਵਾਧੂ ਬੋਦੇ, ਸਿਰ 'ਤੇ ਕਰ ਦੂੰ ਜੂੜਾ, ਜੇ ਮੇਰਾ ਪੁੱਤ ਬਣਨਾ ਲਿਖ ਕੇ ਵਿਖਾ ਦੇ ਊੜਾ। ਜੇ ਮੇਰਾ ਪੁੱਤ ਬਣਨਾ ਲਿਖ ਕੇ ਵਿਖਾ ਦੇ ਊੜਾ। ਔਰ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ ਮੈਨੂੰ ਊੜਾ ਬਣਾ ਕੇ ਭੇਜਿਆ ਵੀ ਆ, ਆਪਣੇ ਮੇਰੇ ਵਟਸਐਪ 'ਤੇ ਕਦੇ ਕਿਤੇ ਉਹ ਭੇਜ ਦਿੰਦੇ ਆ ਵੀ ਸਾਨੂੰ ਆਪਣੇ ਹੁਣ ਪੁੱਤ ਬਣਾ ਲਓ, ਅਸੀਂ ਤੁਹਾਨੂੰ ਊੜਾ ਲਿਖ ਕੇ ਦਿਖਾਤਾ। ਸੋ ਤੁਸੀਂ ਸਾਰੇ ਬਹੁਤ ਪਿਆਰੇ ਆ, ਮੇਰੀਆਂ ਧੀਆਂ, ਮੇਰੇ ਪੁੱਤ। ਔਰ ਇੱਕ ਮੈਂ ਤੁਹਾਨੂੰ ਹੁਣ ਇੱਕ ਹੋਰ ਕਵਿਤਾ ਸੁਣਾ ਦਿੰਦੀ ਹਾਂ ਜਿਹੜੀ ਜੋਸ਼ ਵਾਲੀ, ਕਿਉਂਕਿ ਆਪਾਂ ਹੁਣ ਦੇਖੋ ਇਹ ਮੋਰਚਾ ਖੋਲ੍ਹਿਆ, ਆਪਾਂ ਨੂੰ ਲੜਨਾ ਪੈਣਾ, ਠੀਕ ਆ, ਆਪਾਂ ਨੂੰ ਕੁਰਬਾਨੀਆਂ ਦੇਣੀਆਂ ਪੈਣੀਆਂ, ਆਪਾਂ ਨੂੰ ਸੰਘਰਸ਼ ਕਰਨਾ ਪੈਣਾ। ਔਰ ਇਹ ਨਹੀਂ ਹੈਗਾ ਵੀ ਹੁਣ ਇੱਥੇ ਬੈਠ ਕੇ ਆਪਾਂ ਬਸ ਭਾਸ਼ਣ ਕਰਕੇ ਅਤੇ ਸੁਣ ਕੇ ਚਲੇ ਜਾਣਾ, ਹੈ ਨਾ। ਤਾਂ ਇੱਕ ਗਜ਼ਲ ਹੈ ਕਿ ਕਿਵੇਂ ਪਰ ਸਮੇਟ ਕੇ ਬਹਿ ਰਹੀਏ, ਕਿਵੇਂ ਭੁੱਲ ਜਾਈਏ ਉਡਾਣ ਨੂੰ। ਕਿਵੇਂ ਪਰ ਸਮੇਟ ਕੇ ਬਹਿ ਰਹੀਏ, ਕਿਵੇਂ ਭੁੱਲ ਜਾਈਏ ਉਡਾਣ ਨੂੰ। ਇਹ ਤਾਂ ਦਾਗ ਹੈ ਸਾਡੀ ਅਣਖ 'ਤੇ, ਇਹ ਹੈ ਮਿਹਣਾ ਸਾਡੇ ਈਮਾਨ ਨੂੰ। ਹੋਏ ਤਬਸਰੇ ਸਾਡੀ ਜ਼ਾਤ 'ਤੇ, ਸਾਡੀ ਨਸਲ ਅਕਲ ਔਕਾਤ 'ਤੇ। ਹੋਏ ਤਬਸਰੇ ਸਾਡੀ ਜ਼ਾਤ 'ਤੇ, ਸਾਡੀ ਨਸਲ ਅਕਲ ਔਕਾਤ 'ਤੇ। ਰਿਹਾ ਜ਼ਬਤ ਨਾ ਜਜ਼ਬਾਤ 'ਤੇ, ਤੇ ਅਸੀਂ ਨਿਕਲੇ ਚੀਰ ਮਿਆਨ ਨੂੰ। ਜੇ ਤੂੰ ਰੋਕ ਸਕਦਾ ਤਾਂ ਰੋਕ ਲਾ ਇਸ ਰੋਹ ਦੇ ਵਹਿਣ ਨੂੰ ਮੁਨਸਫਾ। ਜੇ ਤੂੰ ਰੋਕ ਸਕਦਾ ਤਾਂ ਰੋਕ ਲਾ ਇਸ ਰੋਹ ਦੇ ਵਹਿਣ ਨੂੰ ਮੁਨਸਫਾ। ਅਸੀਂ ਜਾ ਰਹੇ ਹਾਂ ਉਲੰਘ ਕੇ ਤੇਰੇ ਹੁਕਮ ਨੂੰ, ਫਰਮਾਨ ਨੂੰ। ਇਹ ਹਨੇਰ ਗਰਦ ਗੁਬਾਰ ਹੈ, ਸਾਡੇ ਰਾਹ 'ਚ ਉੱਚੀ ਦੀਵਾਰ ਹੈ। ਇਹ ਹਨੇਰ ਗਰਦ ਗੁਬਾਰ ਹੈ, ਸਾਡੇ ਰਾਹ 'ਚ ਉੱਚੀ ਦੀਵਾਰ ਹੈ। ਅਸੀਂ ਕਿੰਜ ਕਰਾਂਗੇ ਕਬੂਲ ਦੱਸ,
तेरे फलसफे तेरे ज्ञान नूं ए अग कानून ना जानदी ए तां लहर उन्हां दे हाण दी ਇਹ ਅੱਗ ਕਾਨੂੰਨ ਨਾ ਜਾਣਦੀ ਇਹ ਤਾਂ ਲਹਿਰ ਉਹਨਾਂ ਦੇ ਹਾਣ ਦੀ ਜਿਹੜੇ ਸਿਦਕ ਆਪਣਾ ਪਗਾਉਣ ਲਈ ਝੱਟ ਦਾ ਤੇ ਲਾ ਦਿੰਦੇ ਜਾਨ ਨੂੰ ਇਸ ਅਗਨ ਤੇ ਇਤਬਾਰ ਕਰ ਸਾਡਾ ਨਾਂ ਉਹਨਾਂ 'ਚ ਸ਼ੁਮਾਰ ਕਰ ਇਸ ਅਗਨ ਤੇ ਇਤਬਾਰ ਕਰ ਸਾਡਾ ਨਾਂ ਉਹਨਾਂ 'ਚ ਸ਼ੁਮਾਰ ਕਰ ਜਿਹੜੇ ਜਾਲ ਦੇ ਜਿੰਦ ਆਪਣੀ ਅਤੇ ਨੂਰ ਵੰਡਦੇ ਜਹਾਨ ਨੂੰ ਕਿਵੇਂ ਪਰ ਸਮੇਟ ਕੇ ਬਹਿ ਰਹੀਏ ਕਿਵੇਂ ਭੁੱਲ ਜਾਈਏ ਉਡਾਣ ਨੂੰ ਇਹ ਤਾਂ ਦਾਗ ਹੈ ਸਾਡੀ ਅਣਖ ਤੇ ਇਹ ਹੈ ਮਿਹਣਾ ਸਾਡੇ ਈਮਾਨ ਨੂੰ ਔਰ ਅੰਤ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਔਰ ਪੰਜਾਬੀ ਵਿਭਾਗ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਯਾਦ ਕੀਤਾ ਇਸ ਸੁਲੱਖਣੇ ਮੌਕੇ 'ਤੇ ਔਰ ਜਿਹੜੇ ਸੰਗੀਤ ਵਿਭਾਗ ਦਾ ਵੀ ਧੰਨਵਾਦ ਕਰਦੀ ਹਾਂ ਪ੍ਰੋਫੈਸਰ ਨਵੇਤਾ ਸਿੰਘ ਜੀ ਇੱਥੇ ਬੈਠੇ ਆ ਸਾਹਮਣੇ ਮੇਰੀ ਛੋਟੀ ਭੈਣ ਔਰ ਇਹਨਾਂ ਨੇ ਬੱਚੀਆਂ ਨੇ ਇੰਨਾ ਪਿਆਰਾ ਸੁਰੀਲਾ ਗੀਤ ਗਾਇਆ ਔਰ ਪ੍ਰੋਫੈਸਰ ਅਲੰਕਾਰ ਜੀ ਮੇਰਾ ਵੀਰਾ ਉਹ ਸਾਥ ਦੇ ਰਹੇ ਸੀਗੇ ਔਰ ਭਾਵਕ ਹੋ ਕੇ ਮੈਂ ਰੋ ਪਈ ਪਹਿਲਾਂ ਤਾਂ ਇਸ ਖੁਸ਼ੀ 'ਚ ਰੋਈ ਕਿ ਮੇਰੇ ਗੀਤ ਨੂੰ ਮਤਲਬ ਕਿਸ ਤਰ੍ਹਾਂ ਗਾਇਆ ਇੰਨੇ ਪਿਆਰ ਨਾਲ ਔਰ ਦੂਸਰੀ ਵਾਰੀ ਮੈਨੂੰ ਹੁਣ ਰੋਣਾ ਆਉਣ ਲੱਗਾ ਸੀਗਾ ਵੀ ਐਡੇ ਐਡੇ ਵੱਡੇ ਬੁਲਾਰਿਆਂ ਤੋਂ ਬਾਅਦ ਮੈਂ ਕਿਵੇਂ ਹੁਣ ਉੱਥੇ ਜਾਵਾਂ ਸਟੇਜ 'ਤੇ ਹੁਣ ਮੈਂ ਬਸ ਮਿਹਰਬਾਨੀ